वाहे गुरु
गुरु वाहे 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 गुरु रसना जपती रसना जपती तो ही रसना जपती तो ही रसना जपती तू ही
रसना जपती तू ही मात गर्भ तुम ही प्रतपालक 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 मृत मंडल एक तू ही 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 रसना जपती तू ही जपती तू ही पिता तुम ही फोन माता है पिता तुम ही फोन माता तुम है मीत हित प्राता तुम है मीत हित प्राता तुम है मीत हित परवार तुम है आधारा परवार तुम है धारा तुम है जी प्राण दाता तुम है जी प्राण दाता तुम है जी प्राण मृत मंडल एक तू ही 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 रसना जपती तू मात गर्भ तुम ही प्रतपालक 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 मृत मंडल एक तू ही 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 रसना जपती तू ही जपती तू ही।
जरीना तुम है जरीना तुम है खजीना तुम है जरीना तुम ही माणक लाला तुम ही माणक लाला तुम ही माणक लाला तुम ही माणक लाला तुम है पार जात गुर ते पाए तुम है पार जात गुर ते पाए तुम है पार जात गुर ते पाए कौ नानक पै निहाला कौ नानक पै निहाला नानक पै मंडल एक तू ही मृत मंडल एक तू ही मृत मंडल एक तू ही रसला रवती तू ही तुम ही प्रतपालक मात गर्भ तुम ही प्रतपालक मृत मंडल एक तू ही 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 रसला जपती तू ही तू ही रसला जपती तू ही जपती तू ही तू ही वाहिगुरु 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 सारे जप वाहिगुरु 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 वाहिगुरु
Vaheguru, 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 रसना जपती तो ही तो ही रसना जपती तो मात गर्भ तुम ही प्रतपालक मात गर्भ तुम ही प्रतपालक मृत मंडल एक तू ही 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 रसना जपती तू ही
रसना जपती तो ही सन्मानयोग जुग जुग अटल तख्त चावर छत्र दे मालक दीन दुनी दे साहिब खलत पलत के राखे कलजुग के जहाज शब्द गुरपीरा गहर गंभीरा बिन शब्द जग बौरानंग बाणी गुरु गुरु है बाणी विच बाणी अमृत सारे गुर बाणी कहे सेवक जन माने प्रतख गुरु निस्तारे धन श्री गुरु ग्रंथ साहिब सच्चे पातशाह जी दी निघी गोद विच जुड़ बैठी गुरु रूप साध संगत जीओ आओ सारी संगत मिल के फतेह दा सिमरन करिए कोई रसना विरवी ना रहे सारियां दी हाजरी लग जाए सारियां संगतां श्रद्धा प्रेम सत्कार भावना सहित फतेह बुलाओ जी वाहिगुरु जी का खालसा वाहिगुरु जी की फतेह। सतगुरु जी ने बड़ी वड्डी कृपालता कीती है नगर तुलेवाल दियां समूह संगतां वल्लों इलाका निवासी संगतां दे नाल मिल के धन गुरु नानक देव सच्चे पातशाह जी दे 550 साल पावन प्रकाश दिवस मनाउण हित अते हर साल दी तरह सत्कारयोग महापुरख संत बाबा बिशन सिंह जी उन्हां दी निघी याद मनाउंदिआं होइआं इह चार दिनां दे गुरमुख समागम सतगुरां दे चरणां विचों प्राप्त कीते हन। अज दूसरे दीवान विच संगतां बड़ियां भावनावां बड़ा प्यार लै के गुरु पातशाह जी दे चरणां विच पहुंचीआं ने। आप जी ने गुरबाणी का कीर्तन सरवण करके सतगुरु सच्चे पातशाह जी के चरणों के आनंद नूं माणिया है। आओ इसे ही प्रकार कुछ समा होर मन बिरतियां की एकाग्रता बना के गुरु पातशाह जी के चरणों के नाल जुड़ के जीवन के फलसफे नूं समझन का यत्न करिए। सतगुरु सच्चे पातशाह जी के चरणों में बेनती करिए साहिब जी दया करो कृपा करो रहमत करो साडे हिरदियां विच आके वसो अपनी ही बख्शिश दे नाल अपनी पवित्र बाणी दियां कुछ विचारां बख्शिश करके साडे हिरदिआं विच वसा दिओ। कहण वालिआं नूं अते सुनण वालिआं नूं भावना दी दात बख्शो तां जो असीं संसार रहित हो के फुरना रहित हो के तर्क तो रहित हो के तेरे बचना नूं सुन के हिरदे विच सदा वास्ते संभाल सकीए। आओ ऐसी दात मंगदे हुए विचार दी रमता तो पहला सारियां संगतां कोई रसना वांझी न रहे
जिन्हां दे शरीर जां मन कुछ ढेंदी कला विच दिस रहे ने, सारिआं नूं बेनती है सीधे होके बैठो, चौंकड़ा लाओ, नेत्र बंद करो। सतगुरु सच्चे पातशाह जी दे चरण परसदिआं होइआ, चरणां नूं छूंदिआं होइआ, चरणां नूं गुलवक्कड़ी पाउंदिआं होइआ, सारिया ही संगतां एक बारी मिल के उचारण करो जी, सतनाम श्री वाहिगुरु। सारी संगत बोलो जी, सतनाम श्री वाहिगुरु। आपां सारिआं ने मिलके पंचम गुरदेव धन गुरु अर्जन देव सच्चे पातशाह जी, प्रतख हरी सतगुरु जी, भाणियां दे मालक सतगुरु जी, बाणी के बोहत सतगुरु जी, तिन्हां दी मुबारक रसना तों उचारण कीते हुए बचनां दा कीर्तन कीता है। ਕਿਹੜੇ ਮੰਡਲ ਵਿੱਚੋਂ, ਕਿਹੜੀ ਅਵਸਥਾ ਵਿੱਚੋਂ ਇਹ ਬਚਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਮਾਲਕ ਦੇ ਚਰਨਾਂ ਦੇ ਨਾਲ ਇੱਕਮਿਕ ਹੋ ਕੇ, ਉਹਦੇ ਸਨਮੁਖ ਹੋ ਕੇ, ਉਹਦੀ ਗੋਦ ਵਿੱਚ ਬੈਠ ਕੇ ਉਚਾਰਨ ਕੀਤੇ ਨੇ। ਕਦੇ ਆਪਾਂ ਦੂਰ ਬੈਠਿਆਂ ਸੋਚ ਕੇ ਹੀ ਇਸ ਅਵਸਥਾ ਦੀ ਪ੍ਰਾਪਤੀ ਦਾ ਸੁਪਨਾ ਸੰਜੋ ਕੇ ਹੀ ਕਿਤਨੇ ਆਨੰਦ ਵਿੱਚ ਚਲੇ ਜਾਂਦੇ ਹਾਂ ਸੱਚੇ ਪਾਤਸ਼ਾਹ। ਉਹ ਕਿਸ ਤਰ੍ਹਾਂ ਦੀ ਅਵਸਥਾ ਹੈ ਜਿੱਥੇ ਜਾ ਕੇ ਆਪਾਂ ਮਿਟ ਹੀ ਜਾਂਦਾ ਹੈ। ਬੋਲੋ ਵਾਹਿਗੁਰੂ ਵਾਹਿਗੁਰੂ। ਆਪਾਂ ਮਿਟ ਹੀ ਜਾਂਦਾ ਹੈ। ਉਹ ਕਿਸ ਤਰ੍ਹਾਂ ਦੀ ਅਵਸਥਾ ਹੈ ਜਦੋਂ ਮੈਂ ਮਰ ਜਾਂਦੀ ਹੈ ਤੂੰ ਪ੍ਰਗਟ ਹੋ ਜਾਂਦਾ ਹੈ। ਉਹ ਕਿਸ ਤਰ੍ਹਾਂ ਦਾ ਮੰਡਲ ਹੈ ਜਿੱਥੇ ਜਾ ਕੇ ਤੇਰੇ ਪਿਆਰਿਆਂ ਨੇ ਦਾਅਵੇ ਨਾਲ ਇਹ ਬਚਨ ਕਹਿ ਦਿੱਤੇ, ਜਬ ਹਮ ਹੋਤੇ ਤਬ ਤੂੰ ਨਾਹੀਂ, ਅਬ ਤੂੰ ਹੀ ਮੈਂ ਨਾਹੀਂ, ਜਿੰਨੀ ਦੇਰ ਤੱਕ ਮੈਂ ਹੁੰਦਾ ਸੀ, ਧਿਆਨ ਦੇਣਾ, ਸੀ ਸ਼ਬਦ ਲਾਇਆ ਹੈ, ਹੋਤੇ ਇਹ ਨਹੀਂ ਆਖਿਆ ਕਿ ਮੈਂ ਹੁੰਦਾ, ਬੀਤੇ ਹੋਏ ਸਮੇਂ ਦਾ ਸੂਚਕ ਹੈ ਇਹ ਸ਼ਬਦ, ਜਿੰਨੀ ਦੇਰ ਤੱਕ ਮੈਂ ਹੁੰਦਾ ਸੀ, ਮੈਂ ਸਰੀਰ ਦੇ ਵਿੱਚ ਰਹਿੰਦਾ ਸੀ, ਮੇਰੀ ਹਉਮੈ ਰਹਿੰਦੀ ਸੀ, ਮੇਰਾ ਮਾਣ ਰਹਿੰਦਾ ਸੀ, ਮੇਰਾ ਹੰਕਾਰ ਰਹਿੰਦਾ ਸੀ, ਮੈਂ ਆਪਣੇ ਆਪ ਨੂੰ ਦੇਹੀ ਮੰਨ ਕੇ ਜੀ ਰਿਹਾ ਸੀ, ਓਨੀ ਦੇਰ ਤੱਕ ਤੂੰ ਨਹੀਂ ਆਇਆ। ਮੇਰੇ ਮਾਲਕਾ, ਅੱਜ ਤੂੰ ਆ ਗਿਆ ਹੈ, ਮੈਂ ਹਾਂ ਹੀ ਨਹੀਂ, ਮੈਂ ਇਸ ਘਰ ਦੇ ਵਿੱਚ ਹੁਣ ਹਾਂ ਹੀ ਨਹੀਂ, ਇਸ ਸਰੀਰ ਵਿੱਚ, ਇਸ ਹਿਰਦੇ ਵਿੱਚ ਹੁਣ ਤੇਰਾ ਹੀ ਸਿੰਘਾਸਣ ਵਿਛ ਗਿਆ ਹੈ, ਤੇਰਾ ਹੀ ਆਸਣ ਲੱਗ ਗਿਆ ਹੈ, ਮੇਰੇ ਜੀਵਨ ਦੇ ਵਿੱਚ ਤੇਰਾ ਰਾਜ ਕਾਇਮ ਹੋ ਗਿਆ। ਸਾਰੀ ਸੰਗਤ ਬੋਲੋ, ਸਤਨਾਮ ਸ੍ਰੀ ਵਾਹਿਗੁਰੂ। ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਮੇਰਾ ਮੁੱਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਿਨ੍ਹਾਂ ਦੇ ਪਿਆਰ ਵਿੱਚ ਆਪਾਂ ਜੁੜੇ ਹਾਂ, ਜਿਨ੍ਹਾਂ ਦੀ ਯਾਦ ਵਿੱਚ ਜੁੜੇ ਹਾਂ, ਉਹਨਾਂ ਦੀ ਇਹੀ ਤੇ ਅਵਸਥਾ ਬਣ ਜਾਂਦੀ ਹੈ। ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਅਤੇ ਸਭ ਤੋਂ ਸੁਰੀਲਾ ਗੀਤ ਇਹੀ ਤੇ ਬਣ ਜਾਂਦਾ ਹੈ, ਜਿੱਥੇ ਜਾ ਕੇ ਉਹ ਗਾਉਂਦੇ ਹੋਏ ਥੱਕਦੇ ਨਹੀਂ, ਬੋਲਦੇ ਹੋਏ ਥੱਕਦੇ ਨਹੀਂ, ਗੁਣਗੁਣਾਉਂਦੇ ਹੋਏ ਥੱਕਦੇ ਨਹੀਂ। ਕਬੀਰ ਮੇਰਾ ਮੁੱਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗਿਆ ਮੇਰਾ। ਆਓ ਸ਼ੁਰੂਆਤ ਕਰੀਏ। ਕਈ ਮਹੀਨਿਆਂ ਤੋਂ ਬਾਅਦ
ਧਾਰਨਾ ਵਾਲਾ ਕੀਰਤਨ ਅੱਜ ਆਪ ਸੰਗਤਾਂ ਦੇ ਹੁਕਮ ਅਨੁਸਾਰ ਕਰ ਰਹੇ ਹਾਂ। ਪਿਛਲੇ 7-8 ਮਹੀਨੇ ਹੋ ਗਏ ਸਤਿਗੁਰਾਂ ਨੇ ਆਪਣੇ ਕੂਕਰਾਂ ਦੇ ਉੱਤੇ ਤਰਸ ਕਰਕੇ ਆਪਣੀ ਪਵਿੱਤਰ ਬਾਣੀ ਦੇ ਕੀਰਤਨ ਰਾਹੀਂ ਝੋਲੀਆਂ ਭਰੀਆਂ। ਸੋ ਆਓ ਅੱਜ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠ ਕੇ ਇਸ ਪ੍ਰਕਾਰ ਆਨੰਦ ਮਾਨਣਾ ਹੈ। ਕੋਈ ਰਸਨਾ ਬਾਂਧੀ ਨਾ ਰਹੇ, ਸਾਰੇ ਬੋਲਿਓ। ਪਹਿਲੋਂ ਦਾਸ ਬੋਲੇਗਾ, ਫਿਰ ਸਾਰੇ ਵੀਰ, ਤੀਸਰੇ ਹਿੱਸੇ ਵਿੱਚ ਭੈਣਾਂ ਨੂੰ ਬੇਨਤੀ ਹੈ। ਉੱਚੀ ਆਵਾਜ਼ ਵਿੱਚ ਸਾਰਿਆਂ ਨੇ ਇੱਕ ਸੁਰ ਹੋ ਕੇ ਬੋਲਣਾ ਹੈ। ਸਿਰਫ ਬੋਲਣਾ ਹੀ ਨਹੀਂ, ਆਪਣੇ ਪਿਆਰੇ ਦੇ ਚਰਨਾਂ ਦੇ ਨਾਲ ਇੱਕ ਮਿਕਤਾ ਪ੍ਰਾਪਤ ਕਰਕੇ ਇਹਨਾਂ ਬਚਨਾਂ ਦੀ ਸਾਂਝ ਪਾਉਣੀ ਹੈ ਗੁਰੂ ਦੇ ਚਰਨਾਂ ਨਾਲ। ਸਾਰੇ ਜਪਿਓ, ਕੋਈ ਰਸਨਾ ਬਾਂਧੀ ਨਾ ਰਹੇ ਜੀ। ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ, ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ। ਸਾਰੇ ਬੋਲੋ, ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ, ਮੇਰੀ ਇੱਥੇ ਜੀ ਕੋਈ ਚੀਜ਼ ਨਾ। ਪਿਆਰੇ ਜੋ ਕਿਛ ਹੈ ਸੋ ਤੇਰਾ, ਮੇਰੀ ਇੱਥੇ ਕੋਈ ਚੀਜ਼ ਨਾ, ਚੀਜ਼ ਨਾ, ਕਬੀਰ ਮੇਰਾ ਮੁੱਝ ਮੈਂ ਕਿਛ ਨਹੀਂ, ਬਿਲਕੁਲ ਜੀਰੋ ਕਰਤਾ ਆਪਣੇ ਆਪ ਨੇ। ਬੋਲੋ ਵਾਹਿਗੁਰੂ, ਇਹੀ ਪ੍ਰਾਪਤੀ ਹੋਣੀ ਗੁਰਮੁਖੋ ਸਾਡੀ। ਜਿਸ ਦਿਨ ਤੱਕ ਦੀਵਾਨ ਸਮਾਪਤ ਹੋਣ, ਮੈਂ ਇੱਕ ਵਾਰੀ ਵਾਹਿਗੁਰੂ ਬੋਲਾਂ, ਤੁਸੀਂ ਦੋ ਵਾਰੀ ਜਵਾਬ ਦਿਓ, ਇਹ ਪ੍ਰਾਪਤੀ ਮੰਨੀ ਜਾਏਗੀ। ਉੱਦਾਂ ਕੋਈ ਪ੍ਰਾਪਤੀ ਨਹੀਂ, ਉੱਦਾਂ ਤੇ ਰਸਮਾਂ ਨਿਭਾ ਰਹੀ ਦੁਨੀਆ, ਆਪਾਂ ਵੀ ਨਿਭਾ ਕੇ ਤੁਰ ਜਾਵਾਂਗੇ। ਇਹੀ ਪ੍ਰਾਪਤੀ ਹੋਏਗੀ ਸਾਡੀ ਕਿ ਨਾਮ ਨਾਲ ਇੰਨਾ ਕੋਈ ਪਿਆਰ ਪੈ ਜੇ, ਸਟੇਜ ਤੋਂ ਇੱਕ ਵਾਰੀ ਆਵਾਜ਼ ਆਏ, ਸੰਗਤ ਵਿੱਚੋਂ ਦੋ ਵਾਰੀ ਆਏ। ਦੋ ਕਦਮ ਪੁੱਟੇ ਜਾਣ, ਕੀਤਾ ਹੋਇਆ ਕਰਮ ਕਰੂ ਬਣ ਜੇ। ਕਰੂ ਦੋ ਕਦਮਾਂ ਨੂੰ ਕਹਿੰਦੇ ਹਨ, ਕਰੂ ਬਣ ਜਾਣਾ ਇਹ ਕਰਮ, ਤੇ ਕਰੂ ਪੁੱਟਦੇ ਪੁੱਟਦੇ ਆਪਾਂ ਆਪਣੇ ਸਤਿਗੁਰੂ ਦੇ ਨੇੜੇ ਹੋ ਸਕੀਏ, ਦੂਰੀਆਂ ਨੂੰ ਘਟਾ ਸਕੀਏ, ਵਿਥਾਂ ਨੂੰ ਮਿਟਾ ਸਕੀਏ, ਇੱਕ ਮਿਕਤਾ ਗੁਰੂ ਦੇ ਚਰਨਾਂ ਦੇ ਨਾਲ ਸਾਨੂੰ ਹਾਸਲ ਹੋ ਜਾਏ। ਬੋਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਬੀਰ ਮੇਰਾ ਮੁੱਝ ਮੈਂ ਕਿਛ ਨਹੀਂ, ਸਾਰਾ ਕੁਝ ਹੀ ਦੇਤਾ, ਸਾਰਾ ਕੁਝ ਹੀ ਗਿਣ ਦਿੱਤਾ, ਕੁਝ ਵੀ ਨਹੀਂ ਛੱਡਿਆ। ਜੋ ਕਿਛ ਹੈ ਸੋ ਤੇਰਾ, ਇੱਥੋਂ ਤੱਕ ਤੇ ਸਿਮਰਨ ਬਣ ਜਾਂਦਾ ਹੈ। ਇੱਥੋਂ ਤੱਕ ਤੇ ਆਪਾਂ ਵੀ ਸੋਚ ਲੈਂਦੇ ਹਾਂ ਕਿ ਸਾਡਾ ਕੁਝ ਨਹੀਂ। ਬਹੁਤ ਵਾਰੀ ਆਪਾਂ ਇਕੱਠੇ ਬੈਠ ਕੇ ਜਦੋਂ ਵਿਚਾਰ ਕਰਦੇ ਹਾਂ
ਆਪਾਂ ਸਾਰੇ ਇਹ ਗੱਲ ਤੇ ਮੰਨ ਲੈਂਦੇ ਹਾਂ ਕਿ ਸਭ ਕੁਝ ਪਰਮਾਤਮਾ ਦਾ ਹੈ, ਪਰਿਵਾਰ ਵੀ ਉਸ ਦਾ ਹੈ, ਪੁੱਤਰ ਧੀਆਂ ਰਿਸ਼ਤੇਦਾਰ ਸਾਕ ਸੰਬੰਧੀ ਘਰ ਜ਼ਮੀਨ ਜਾਇਦਾਦ ਇਹ ਸਾਰੀਆਂ ਉਸੇ ਦੀਆਂ ਹੀ ਦਿੱਤੀਆਂ ਹੋਈਆਂ ਨੇ। ਇੱਥੇ ਕੁ ਤੱਕ ਤੇ ਆਪਾਂ ਉਡਾਰੀ ਮਾਰ ਲੈਂਦੇ ਹਾਂ, ਪਰ ਅਗਲੀ ਉਡਾਰੀ ਜਿਹੜੀ ਹੈ ਨਾ, ਉਹਦੇ ਤੋਂ ਬਿਨਾਂ ਪਹਿਲੀ ਉਡਾਰੀ ਦਾ ਵੀ ਕੋਈ ਬਹੁਤਾ ਲਾਭ ਨਹੀਂ ਹੈ। ਅਗਲੀ ਉਡਾਰੀ ਕੀ ਹੈ? ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ। ਅੱਧਾ ਕੁ ਨਹੀਂ ਦੇਣਾ ਗੁਰੂ ਨੂੰ, ਸਾਰਾ ਕੁਝ ਦੇਣਾ, ਸਾਰਾ ਕੁਝ। ਆਪਣੇ ਹਿਰਦਿਆਂ ਵਿੱਚ ਝਾਤ ਪਾ ਕੇ ਦੇਖੋ, ਆਪਾਂ ਸਾਰਾ ਕੁਝ ਨਹੀਂ ਦਿੱਤਾ, ਕੁਝ ਕੁ ਰੱਖ ਲਿਆ, ਕੁਝ ਕੁ ਦੇਤਾ, ਕੁਝ ਕੁ ਰੱਖੀ ਬੈਠੇ ਹਾਂ, ਕੁਝ ਕੁ ਦੇਣ ਵਾਸਤੇ ਤਿਆਰ ਹਾਂ। ਸਾਰਾ ਕੁਝ ਦੇਣਾ ਬੜਾ ਔਖਾ। ਅਗਲੀ ਪੰਕਤੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਗਤ ਕਬੀਰ ਜੀ ਦੀ ਰਸਨਾ ਤੇ ਬੈਠ ਕੇ ਜੋ ਬਚਨ ਕਰਦੇ ਨੇ, ਤੇਰਾ ਤੁਝ ਕੋ ਸੌਂਪ ਤੇ ਸੌਂਪਿਆ ਨਹੀਂ ਜਾ ਰਿਹਾ, ਘਰੋਂ ਲੈ ਆਏ ਆ ਕੁਝ ਭੇਟਾ ਕਿ ਗੁਰੂ ਨੂੰ ਦੇ ਆਵਾਂਗੇ, ਪਰ ਦਿੱਤੀ ਨਹੀਂ ਜਾਣੀ, ਫਿਰ ਸਾਡੇ ਨਾਲ ਹੀ ਚਲੀ ਜਾਣੀ। ਬੋਲੋ ਵਾਹਿਗੁਰੂ ਵਾਹਿਗੁਰੂ। ਸੋਚ ਕੇ ਆਏ ਸੀ ਵੀ ਦੇ ਕੇ ਆਵਾਂਗੇ ਗੁਰੂ ਨੂੰ, ਪਰ ਨਹੀਂ ਦਿੱਤੀ ਜਾਣੀ, ਜਿਵੇਂ ਲੈ ਕੇ ਆਏ ਹਾਂ ਉਵੇਂ ਫਿਰ ਲੈ ਜਾਂਗੇ। ਕਈਆਂ ਨੇ ਸੋਚਿਆ ਹੋਣਾ ਹੈ ਕਿ ਅਗਲੇ ਸਾਲ ਦੀਵਾਨਾਂ ਵਿੱਚ ਦੇ ਦਿਆਂਗੇ ਗੁਰੂ ਨੂੰ, ਫਿਰ ਵਾਪਸ ਲੈ ਜਾਵਾਂਗੇ, ਫਿਰ ਆਪਣੇ ਕੋਲ ਹੀ ਰੱਖ ਲਵਾਂਗੇ, ਗੱਲ ਫਿਰ ਅਗਲੇ ਸਾਲ ਤੇ ਚਲੀ ਜਾਊਗੀ। ਇਹ ਤੇ ਸੋਚ ਲਿਆ ਕਿ ਸਾਰਾ ਕੁਝ ਗੁਰੂ ਦਾ ਹੈ, ਪਰ ਸੌਂਪਿਆ ਨਹੀਂ ਜਾ ਰਿਹਾ। ਸੌਂਪਣਾ ਪੈਣਾ ਗੁਰਮੁਖੋ, ਦੇਣਾ ਪੈਣਾ, ਭੇਟ ਚੜਾਉਣੀ ਪੈਣੀ ਹੈ, ਅਰਪਣ ਕਰਨਾ ਪੈਣਾ, ਸਮਰਪਣ ਕਰਨਾ ਪੈਣਾ, ਆਤਮ ਸਮਰਪਣ ਕਰਨਾ ਪੈਣਾ। ਤੇਰਾ ਤੁਝ ਕੋ ਸੌਂਪ ਤੇ ਕਿਆ ਲੱਗਿਆ ਮੇਰਾ, ਤੇਰਾ ਸੀ ਤੈਨੂੰ ਦੇ ਦਿੱਤਾ, ਹੁਣ ਲੜਾਈ ਕਾਹਦੀ? ਬੋਲੋ ਵਾਹਿਗੁਰੂ ਵਾਹਿਗੁਰੂ। ਮੈਂ ਕਿਉਂ ਲੜਾਂ, ਕਿਉਂ ਕਿਸੇ ਨਾਲ ਫਿੱਕਾ ਬੋਲਾਂ, ਕਿਉਂ ਕਿਸੇ ਨਾਲ ਨਫ਼ਰਤ ਕਰਾਂ, ਕਿਉਂ ਕਿਸੇ ਨੂੰ ਕੌੜੀ ਅੱਖ ਨਾਲ ਦੇਖਾਂ? ਸਭ ਕੁਝ ਤੇ ਤੇਰਾ ਹੈ, ਤੈਨੂੰ ਸੌਂਪ ਦਿੱਤਾ ਹੈ। ਹੁਣ ਤੇ ਇਹ ਅਵਸਥਾ ਬਣ ਜਾਏਗੀ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਹੀ ਤੇ ਕਥਾ ਕਰਨੀ ਆ ਗੁਰਮੁਖੋ, ਹੋਰ ਕਿਹੜੀ ਕਥਾ? ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਇਸੇ ਕਥਾ ਦੀ ਗੱਲ ਕੀਤੀ ਹੈ, ਆਵਹੁ ਸੰਤ ਪਿਆਰੇ ਹੋ ਕਥ ਕੀ ਕਰੇ ਕਹਾਣੀ। ਉਹ ਕਹਾਣੀਆਂ ਪਾਓ, ਉਹ ਗੱਲ ਛੇੜੋ, ਉਹ ਸਾਖੀ ਛੇੜੋ, ਉਹ ਬਾਤ ਛੇੜੋ ਜਿਹਦੇ ਨਾਲ ਪਰਮਾਤਮਾ ਦਾ ਮਿਲਾਪ ਹੋ ਜਾਵੇ। ਬੋਲੋ ਵਾਹਿਗੁਰੂ ਵਾਹਿਗੁਰੂ। ਆਵਹੁ ਸੰਤ ਪਿਆਰੇ ਹੋ ਕਥ ਕੀ ਕਰੇ ਕਹਾਣੀ, ਕਰੇ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ। ਉਹ ਕਿਹੜਾ ਦਰਵਾਜ਼ਾ ਹੈ, ਉਹ ਕਿਹੜਾ ਬੂਹਾ ਹੈ, ਜਿਸ ਬੂਹੇ ਨੂੰ ਜਾ ਖੜਕਾਈਏ, ਜਿਸ ਦਰਵਾਜ਼ੇ ਤੇ ਜਾ ਕੇ ਖੜੇ ਹੋ ਜਾਈਏ ਤੇ ਆਵਾਜ਼ ਦੇਈਏ, ਸੱਜਣਾ ਚਾਹੁੰਦੇ ਹਾਂ ਤੇਰਾ ਮਿਲਾਪ, ਤੈਨੂੰ ਮਿਲਣ ਵਾਸਤੇ ਆਏ ਹਾਂ, ਖੋਲ ਬੂਹਾ, ਸਾਨੂੰ ਦਰਸ਼ਨਾਂ ਦੀ ਖੈਰ ਪਾ, ਤੈਨੂੰ ਮਿਲਣ ਵਾਸਤੇ ਆਏ ਹਾਂ, ਸਾਡੇ ਨਾਲ ਮੁਲਾਕਾਤ ਕਰ। ਆਵਹੁ ਸੰਤ ਪਿਆਰੇ ਹੋ ਕਥ ਕੀ ਕਰੇ ਕਹਾਣੀ। ਧਿਆਨ ਦੇਣਾ ਇੱਕ ਇੱਕ ਬਚਨ ਵੱਲ, ਕਥਾ ਨਹੀਂ ਹੋ ਸਕਦੀ, ਅਕਥ ਹੈ। ਤੂੰ ਸੁਲਤਾਨ ਕਹਾਂ ਹੋ ਮੀਆਂ, ਤੇਰੀ ਕਵਨ ਵਡਾਈ, ਜੋ ਤੂੰ ਦੇਹੇ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ, ਮੈਨੂੰ ਨਹੀਂ ਕਹਿਣਾ ਆਉਂਦਾ, ਨਹੀਂ ਬੋਲਣਾ ਆਉਂਦਾ, ਤੇਰੇ ਦਰ ਘਰ ਦੀ ਕਥਾ ਨਹੀਂ ਕਰਨੀ ਆਉਂਦੀ, ਤੂੰ ਅਕਥ ਹੈ ਮੇਰੇ ਮਾਲਕਾ, ਕਿਆ ਹੋ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥ ਨਾ ਜਾਈ।
आप हो संत प्यारे हो कथ की करे कहानी अकथ केरी कित द्वारे पाईए। दसो वह दरवाजा केड़ा है जेड़े दरवाजे ते जाके उदा मिलाप हो सकता है। ते आवाज देती हुण गुरु अमरदास सच्चे पातशाह जी ने आवाज केड़ा दरवाजा है सारे पढ़ लियो प्यार दे नाल। वेच दे गुरा नू प्यारे तन मन आपना, वेच दे गुरा नू प्यारे तन मन आपना, वेच दे गुरा नू प्यारे तन मन आपना, वेच दे गुरा नू प्यारे तन मन आपना। वेच दे गुरा नू प्यारे तन मन आपना, वेच दे गुरा नू प्यारे तन मन आपना, वेच दे गुरा नू प्यारे तन मन आपना, वेच दे गुरा नू प्यारे तन मन आपना। तन मन आपना, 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 तन मन आपना। तन मन आपना, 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 तन मन आपना। वेच दे गुरा नू प्यारे तन मन आपना, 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 दे गुरा नू प्यारे तन मन आपना। तन मन तन इत्थे भी सब शब्द आ गया सब। उत्थे भगत कबीर जी कहंदे सी तेरा तुझको सौंपते क्या लागे मेरा, कबीर मेरा मुझ में किश नहीं, जो किश है सो तेरा। इत्थे गुरु अमरदास सच्चे पातशाह जी कहिंदे आप हो संत प्यारे हो, आजो रब दे प्यारे हो, आजो कथ की करे कहानी उहदी कहानी करिए। ते शुरुआत कित्थों करिए, बोलो वाहिगुरू वाहिगुरू। आप हो संत प्यारे हो कथ की करे कहानी अकथ केरी कित द्वारे पाईए। सीधा दरवाजे ते लै गए, केड़ा बूहा है, केड़ा दरवाजा है, केड़ा रस्ता है जिस राही उहदे दर्शनां दी झलक मिल जाए। धन गुरु अमरदास सच्चे पातशाह जी कहन लगे तन मन धन सब सौंप गुरु को, गुरु नूं दे दे प्यारिया, तन मन धन गुरु दे चरणां विच भेट कर दे, मत्था टेक दे,
उस तो बाद हुक्म नूं मन के हुक्म नूं कमा के उहदी प्राप्ति हुंदी है। तन मन धन सब सौंप गुर को हुक्म मन्निया पाईए, हुक्म मन्ने हो गुरु केरा गावहु सच्ची बाणी। कह नानक सुनो संतो कथे हो अकथ कहानी। ये रस्ता है, ये मार्ग है। इस मार्ग दे उते चलदिया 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 एक दिन ये अवस्था आ जाती है, जिस अवस्था दे विचों ये बचन आ रहे ने, रसना जपती तू ही तू ही। बड़ा बड़ा संबंध है नाम नाल रसना दा। नाम दे नाल, सिमरन नाल, परमेश्वर नाल, स्पिरिचुअलिटी नाल, रूहानियत नाल रसना दा बड़ा डूंगा संबंध है। एक बारी प्यार दे नाल अंदरों भेज के जे गुरु साहब दा नाम बोल दीए जां वाहिगुरु कह दीए, इदा नहीं लगता कि जिदा बहुत बड़ा खजाना साढ़े अंदर आके बैठ गया। इस करके गुरु पातशाह जी ने शुरुआत की रसना तो। रसना जपती तू ही तू ही, ते जपदी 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 अखां नूं दिखा रही है। बोलो वाहिगुरु वाहिगुरु। बोल दी रसना है ते असर जिहड़ा अखां विच आ गया, जिवें चबांदा मूह है ते आपां कहिंदे आ साडा पेट रज गया, अंदर दी भुख मिट गई। कदे किसे ने कहा कि दंदां दी भुख मिट गई दंदां ने रोटी खाधी चबा के? कदे किसे ने कहा कि मूंह दी भुख मिट गई मूंह नाल रोटी खाधी है? आपां सारे कहिंदे आ अंदर दी भुख मिट गई। इसे तरह जदों रसना जपेगी ना गुरमुखो, ते रसना जपदी जपदी अखां ते असर कर दिंदी है। अखां ते असर हो गया की दिसिया? महाराज सच्चे पातशाह जी कहिंदे मात गर्भ तुम ही प्रतपालक। अजे जन्म नहीं से होया, उस तो पहला दा नजारा दिखाता, उस तो पहला दा दृश्य। बोलो वाहिगुरु वाहिगुरु। मात गर्भ देखिया किसी ने? याद आ किसी नूं नहीं? नाम जप के सिमरन करके रसना उस अवस्था विच लै गई, बैक लै गई, पिछां लै गई। माता दे गर्भ दी जिहड़ी अवस्था है उहदे बारे जदों सोचदा है, ध्यान धरदा है, ते उथे परमात्मा दा हथ उस वाहिगुरु दी छत्र छाया अपने सिर दे उत्ते देखदा है। मात गर्भ तुम ही प्रतपालक, मृत मंडल एक तू ही। माता दे गर्भ दे विच पालन वाला भी एक तू ही है, ते संसार दे विच भी मैनू पालन वाला तू ही है। ध्यान देना, देखो किस अवस्था विच लैके चला गया गुरु दा शब्द। चिंतावां ही मुका दित्तियां, सारे फिकर ही गलों ला दित्ते। सानू तो यह फिकर है कि पता नहीं 2 घंटे बाद की होना, जदों इत्थे जावांगे की वापर जाएगा साडे नाल, की हो जाएगा साडे नाल, साडे परिवार नाल, किते पशु भुखे ना रह जाण, किते कोई काम अधूरा ना रह जाए। किस अवस्था विच लै गया गुरु दा शब्द? महाराज सच्चे पातशाह जी कहिंदे माता दे गर्भ विच पालण वालिया, इस मृत मंडल दे विच जो यात्रा मेरे जीवन दी चल रही है, इहदे विच भी मैनू पालण वाला तू ही, इहदे विच भी पालण वाला तू ही है। जदों आपां इस अवस्था विच सिमरन करके पहुंचांगे ना, सिमरन करके, ध्यान देना गुरमुखो, गल्लां बातां दे नाल डिस्कस हो सकदी है,
ਆਪਾਂ ਵੀ ਬਹੁਤ ਵਾਰੀ ਕਹਿ ਦਿੰਦੇ ਹਾਂ ਕਿ ਰੱਬ ਹੀ ਸਾਰਿਆਂ ਨੂੰ ਪਾਲਦਾ ਹੈ, ਉਹਨੂੰ ਹੀ ਸਭ ਦਾ ਫਿਕਰ ਹੈ। ਇੱਕ ਦੂਸਰੇ ਨਾਲ ਬਹੁਤ ਵਾਰੀ ਆਪਾਂ ਇਹ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ, ਪਰ ਜਦੋਂ ਸਿਮਰਨ ਕਰਕੇ ਉਸ ਪਿਆਰੇ ਦੇ ਚਰਨਾਂ ਦੀ ਮੌਜ ਨੂੰ ਮਾਣਦਿਆਂ ਮਾਣਦਿਆਂ ਸੱਚਮੁੱਚ ਸਾਡੀ ਇਹ ਅਵਸਥਾ ਬਣ ਗਈ, ਫਿਰ ਸਾਨੂੰ ਗੁਰੂ ਸਾਹਿਬ ਦੇ ਇਹਨਾਂ ਬਚਨਾਂ ਨਾਲ ਡੂੰਘਾ ਪਿਆਰ ਪੈ ਜਾਏਗਾ। ਡੂੰਘਾ ਪਿਆਰ ਕਿਹੜੇ ਬਚਨ? ਆਓ ਸਾਰੇ ਗਾਈਏ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਚਿੰਤਾ ਤਿਸ ਹੀ ਹੈ, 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 ਚਿੰਤਾ ਤਿਸ ਹੀ ਹੈ। ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਹੈ। ਬੋਲੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਬੋਲਿਆ ਕਰੋ ਗੁਰਮੁਖੋ। ਚਿੰਤਨ ਕਰੋ, ਚਿੰਤਨ ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ। ਛਿੰਨ ਛਿੰਨ ਔਦ ਬਿਹਾਤ ਹੈ, ਫੂਟੇ ਘੱਟ ਜਿਉਂ ਪਾਨੀ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਜਲ ਮੈਂ ਜੰਤ ਉਪਾਇਨ ਤਿਨਾ ਪੇ, ਰੋਜੀ ਦੇ। ਮਾਤ ਗਰਭ ਤੁਮ ਹੀ ਪ੍ਰਤਪਾਲਕ, ਮ੍ਰਿਤ ਮੰਡਲ ਇੱਕ ਤੂੰ ਹੀ। ਮਾਤਾ ਦੇ ਗਰਭ ਵਿੱਚ ਤੂੰ ਹੀ ਪਾਲਦਾ ਸੀ, ਮ੍ਰਿਤ ਮੰਡਲ ਵਿੱਚ ਇਸ ਸੰਸਾਰ ਦੇ ਵਿੱਚ ਵੀ ਤੂੰ ਹੀ ਪਾਲਦਾ ਹੈ। ਦੇਖੋ ਪਿਆਰ ਦੀ ਗੰਢ ਪੈ ਜਾਣੀ ਬੜਿਆਂ ਦੀ ਪੈ ਜਾਂਦੀ ਹੈ, ਪਰ ਛੇਤੀ ਖੁੱਲ ਜਾਂਦੀ। ਬੋਲੋ ਵਾਹਿਗੁਰੂ, ਵਾਹਿਗੁਰੂ। ਗੰਢਾਂ ਪੈ ਜਾਂਦੀਆਂ ਬੜੀਆਂ, ਪਰ ਬੜੀਆਂ ਢਿੱਲੀਆਂ ਛੇਤੀ ਖੁੱਲ ਜਾਂਦੀਆਂ।
इस करके प्यारे दे चरणा विच अरदास ए करनी सच्चे पातशाह गंढ पाओ पर तनी खिच के पायो मुड़ के खुले ना मेरे च नहीं खिंचण दी शक्ति मैं ते हुणे बैठा सोच रहा कि तेरा हो जावा बोलो वाहिगुरु वाहिगुरु विच बैठे कई सोचते होणगे भी हो जाना चाहीदा आ थोड़े दिन पहला ही कोई सज्जन कुदरती दास नूं मिलिया जिन्हें अपना सारा ही जीवन जीवन का बहुता लगभग हिस्सा शराब की गलासी विच डुब के लंघाया उन्हें कितने इस नगर के समागम के इश्तहार पढ़े होने 70 की उम्र होनी 70 साल लगभग वह बड़ी चिंता जी की आवाज विच पुछण लगा कहिंदा जी तुलेवाल नगर विखे समागम हो रहे ने कि उत्थे अमृत संचार भी होएगा मेरा जी करदा मैं अमृत छक लवां बोलो वाहिगुरु वाहिगुरु खिच पै गई ना अंदर बिना भागा तो नहीं पैंदी गुरमुखो जे खिच पई है गुरु के चरणा विच आए हाँ तो इत्थे ये अरदास करदे आ जी सच्चे पातशाह यह खिच इन्नी वध जे एक खिच इन्नी वध जाए मैं छुटना भी चाहां ते तेरे चरणा की प्रीत तो छुट ना सका मैं भजना भी चाहां ते भज ना सका कित्थों आए ये वचन बोलियो सारे मूलालन स्यों प्रीत बनी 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 तोरी ना टूटे छोरी ना छूटे छोरी न छूटे ऐसी मादो खिंचतनी ऐसी मादो खिंचतनी ऐसी मादो ऐसी मादो खिंचतनी मूलालन स्यों प्रीत बनी मूलालन स्यों प्रीत बनी मूलालन स्यों प्रीत बनी
प्रीत बनी मोह लालन से प्रीत बनी प्रीत बन गई उहदे नाल रिश्ता जुड़ गया उहदे नाल संबंध जुड़ गया हिरदे दा प्यार हो गया वाहिगुरु दे चरणां नाल बोलो वाहिगुरु मूह लालन सिंह प्रीत बनी बन गई रिश्ता जुड़ गया पर निभाएगा कौन बोलो वाहिगुरु वाहिगुरु मैं निभा लवांगा नहीं इसे करके तो फकीरां ने आख्या सी आख्या सी फकीरां ने रब्बी प्यारिया ने मैं नीवा मेरा मुर्शद उच्चा असी उच्चियां दे संग लाई उच्चियां नाल वड्डियां नाल लग गई जुड़ गई प्रीत पर मेरे विच शक्ति नहीं कि मैं निभा सकां मेरे मालका लाउण वाला भी तू ही है ते करी कृपा इतनी को घुट के गंढ पा दई मुड़ के कोई खोल ना सके दुनिया की ताकत सेवक की ओड़क निभी प्रीत जीवत साहिब सेवियो अपना चलते राखे उचित इह अवस्था विच हो के गुजर जावा लंघ जावा जीवन दे रस्त्यों तेनू देखदा तेनू जपदा तेनू सुनदा तेनू ध्यौंदा तेनू आराधदा तेनू आवाजां देंदा तेनू लभदा तेनू ढूंढदा कदे थका ना इस तरह मेरी प्रीत निभ जाए मूह लालन सिउ प्रीत बनी तोरी ना टुटे छोरी ना छुटे ऐसी माधो खिंच तनी खिंच के घुट के गंढ दे दई किते रस्ते च ही ना खुल जे किते उरा ही ना खुल जे परां जाके खुले परले पासे जिथे तू रहिंदा है उस तो पहला एक गंढ खुले ना मात गर्भ तुम ही प्रतपालक मृत मंडलिक तू ही रसना ने जपिया अखां ते भी असर हो गया दिल ते भी हो गया बोलो वाहिगुरु वाहिगुरु अखां ते भी हो गया हिरदे ते भी असर हो गया हुण हिरदा जिहड़ा प्यार दा केंद्र है हिरदे नूं प्यार दा घर मन्निया है मां जदे पुत नूं गल लाउंदी है तां कहिंदी है घुट के सीने ला लवां हिरदा है उत्थे पिता बच्चे नूं छाती ना लाउंदा घुट के सीने ना लाउंदा है प्यार दा केंद्र जो होया जदों हिरदे ते असर हो गया जदों अखां ते नेत्रां ते असर हो गया फिर की अवस्था बन गई तुम है पिता तुम ही फुन माता तुम है मीत हित भ्राता बोलो वाहिगुरु वाहिगुरु बोलण वालियां ते असर होना गुरमुखो नहीं ते मोह दे चिकड़ च फसे रहांगे बोल बोल के जप जप के ही इस अवस्था तक पहुंचा जाना महाराज सच्चे पातशाह जी कहिंदे पिता भी तू ही है मां भी तू ही है मेरे प्रीतमा मेरा भरा भी तू ही है बोलो वाहिगुरु वाहिगुरु भरा भी तू ही है मां भी तू ही है पिता भी तू ही है 15 मिनट रह गए समाप्ति विच आपां सारिआं ने यतन करना है कि इह जो समागम धन गुरु नानक देव सच्चे पातशाह जी दे 550 साला प्रकाश दिहाड़े नूं समर्पित कर रहे हां कुछ कु प्राणी आपे उठ के हाथ जोड़ के कह देण कि सानूं खंडे बाटे दा अमृत चाहीदा है असीं सिखी दे स्कूल विच दाखल होना चाहुंदे हां प्रबंधक वीरां वल्लों भी
ਅਤੇ ਦਸਰਿਆਂ ਵੱਲੋਂ ਵੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਸਨਿਮਰ ਬੇਨਤੀ ਹੈ, ਜੇ ਬਲਬਲਾ ਉੱਠਿਆ ਤੇ ਇਹਨੂੰ ਦਬਾਇਓ ਨਾ, ਇਸ ਬਲਬਲੇ ਨੂੰ ਜਗਾਓ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਵਾਰ ਵਾਰ ਅਰਦਾਸ ਕਰੋ, ਸੱਚੇ ਪਾਤਸ਼ਾਹ ਜਿਵੇਂ ਹਿਰਦੇ ਵਿੱਚ ਬੈਠ ਕੇ ਬੋਲ ਰਿਹਾ, ਬਾਹਰ ਹੋ ਕੇ ਸਾਹਮਣੇ ਆ ਕੇ ਜੀਵਨ ਵਿੱਚ ਪ੍ਰਗਟ ਹੋ ਕੇ ਬੋਲ ਸਾਡੇ ਨਾਲ। ਸਾਨੂੰ ਸਾਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਆਪਣੇ ਚਰਨਾਂ ਨਾਲ ਜੋੜ ਸਿੱਖੀ ਦੀ ਦਾਤ ਦੇ, ਤੇ ਜੇ ਕੁਝ ਨਾਮ ਆ ਗਏ ਤੇ ਆਪਾਂ ਅੰਮ੍ਰਿਤ ਸੰਚਾਰ ਦਾ ਸਮਾਗਮ ਰੱਖਾਂਗੇ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ, ਆਓ ਹੱਥ ਜੋੜੋ, ਅਰਦਾਸ ਕਰੀਏ। ਇੱਕ ਦੁਨਿਆਵੀ ਮਾਂ ਹੈ ਜੋ ਜ਼ਰੀਆ ਬਣੀ ਸਾਨੂੰ ਜਨਮ ਦੇਣ ਦਾ, ਇੱਕ ਦੁਨਿਆਵੀ ਪਿਤਾ ਹੈ ਜੋ ਜ਼ਰੀਆ ਬਣਿਆ ਸਾਨੂੰ ਜਨਮ ਦੇਣ ਦਾ, ਇੱਕ ਗੁਰੂ ਪਿਤਾ ਹੈ, ਇੱਕ ਗੁਰੂ ਮਾਂ ਹੈ ਜਿਹੜਾ ਜ਼ਰੀਆ ਬਣ ਜਾਏ ਸਾਨੂੰ ਜੀਵਨ ਦੇਣ ਦਾ। ਬੋਲੋ ਵਾਹਿਗੁਰੂ। ਮਾਪਿਆਂ ਨੇ ਜਨਮ ਦਿੱਤਾ ਹੈ, ਜੀਵਨ ਮਿਲਣਾ ਗੁਰੂ ਤੋਂ, ਗੁਰੂ ਤੋਂ ਬਿਨਾਂ ਜੀਵਨ ਨਹੀਂ ਮਿਲਣਾ ਗੁਰਮੁਖੋ। ਇਸ ਕਰਕੇ ਸਾਰੇ ਪੜ੍ਹਿਓ ਪਿਆਰ ਦੇ ਨਾਲ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ। ਹਰ ਜੀਓ ਪ੍ਰਤ ਪਾਲਕ, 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 ਹਰ ਪ੍ਰਤ ਪਾਲਕ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ,
जी माता हर जी पिता हर जी माता हर जी पिता हर जी माता हर जी पिता जपण विच बोलण विच कहण विच इन्ना आनंद है ते मनण विच किन्ना आनंद हो सकता है उन्हूं अपना बनाउण विच आनंद किन्ना को हो सकता है तुम है पिता तुम ही फुन माता तुम है मीत हित भ्राता तुम परिवार तुम है आधारा तुम है जी प्राण दाता मां भी तू ही पिता भी तू ही भरा भी तू ही बाद विच कहिंदे सारा परिवार ही तू है बोलो वाहिगुरू वाहिगुरू तू मेरी ओट बल बुद्ध धन तुम ही तुम है मेरा परिवार है तुम है परिवार तुम परिवार तुम है आधारा तुम है जी प्राण दाता परिवार भी तू ही है मेरी जिंदगी का आसरा भी तू ही है मेरे प्राणा का आधार भी तू ही है इत्थे रुके नहीं तुम है खजीना तुम है जरीना तुम है माणक लाला मेरे मालका मेरा खजाना भी तू ही है बोलो वाहिगुरु ਵਾਹਿਗੁਰੂ ਕਾਹਦੇ ਉਹ ਮਾਇਆਧਾਰੀ ਨੇ ਗੁਰਮੁਖੋ ਜਿਨ੍ਹਾਂ ਕੋਲ ਵਾਹਿਗੁਰੂ ਦੀ ਯਾਦ ਨਹੀਂ ਅਸਲ ਵਿੱਚ ਮਾਇਆਧਾਰੀ ਤੇ ਉਹ ਨੇ ਜਿਨ੍ਹਾਂ ਕੋਲ ਵਾਹਿਗੁਰੂ ਦੀ ਯਾਦ ਹੈ ਭਾਗ ਠੜੇ ਹਰ ਸੰਤ ਤੁਹਾਰੇ ਜਿਨ ਘਰ ਧਨ ਹਰ ਨਾਮਾ ਪ੍ਰਵਾਨ ਗਣੀ ਸਹੀਏ ਆਏ ਸਫਲ ਤਿਨ੍ਹਾਂ ਕੇ ਕਾਮਾਂ ਇਸ ਕਰਕੇ ਆਪਣੇ ਖਜ਼ਾਨਿਆਂ ਨੂੰ ਰੋਜ਼ ਵੇਖਣ ਵਾਲਿਓ ਰੋਜ਼ ਮਾਇਆ ਦੀ ਗਿਣਤੀ ਕਰਨ ਵਾਲਿਓ ਰੋਜ਼ ਗਹਿਣਿਆਂ ਨੂੰ ਦੇਖਣ ਵਾਲਿਓ ਰੋਜ਼ ਹੀਰੇ ਤੇ ਮੋਤੀਆਂ ਨੂੰ ਦੇਖਣ ਵਾਲਿਓ ਰੋਜ਼ ਆਪਣੇ ਕਿੱਲਿਆਂ ਦੀ ਗਿਣਤੀ ਕਰਨ ਵਾਲਿਓ ਆਪਣੇ ਹਿਰਦੇ ਦੇ ਖਜ਼ਾਨੇ ਵਿੱਚ ਝਾਤ ਪਾ ਕੇ ਦੇਖਿਓ ਕਿ ਵਾਹਿਗੁਰੂ ਦੇ ਨਾਮ ਦਾ ਖਜ਼ਾਨਾ ਸਾਡੇ ਕੋਲ ਹੈ ਜਾਂ ਸੁਣਿਆ ਵਾਹਿਗੁਰੂ ਕਿਤੇ ਖਾਲੀ ਤੇ ਨਹੀਂ ਝੂਠੇ ਖਜ਼ਾਨੇ ਬਿਨਸਨ ਵਾਲੇ ਮਿੱਠਿਆ ਖਜ਼ਾਨੇ ਇਕੱਠੇ ਕਰੀ ਜਾਂਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰਾ ਖਜ਼ਾਨਾ ਵੀ ਤੂੰ ਹੈ ਮੇਰੇ ਹੀਰੇ ਮੋਤੀ ਮਾਣਕ ਲਾਲ ਜਵਾਹਰ ਮੇਰੇ ਗਹਿਣੇ ਮੇਰਾ ਸਭ ਕੁਝ ਤੂੰ ਹੀ ਹੈ ਤੁਮ ਹੈ ਖਜ਼ੀਨਾ ਤੁਮ ਹੈ ਦਰੀਨਾ ਤੁਮ ਹੀ ਮਾਣਕ ਲਾਲਾ ਤੁਮ ਹੈ ਪਾਰ ਜਾਤ ਗੁਰ ਤੇ ਪਾਏ ਤਉ ਨਾਨਕ ਭਏ ਨਿਹਾਲਾ ਪਾਰ ਜਾਤ ਰੁੱਖ ਦੀ ਗੱਲ ਸਨਾਤਨੀ ਮਤ ਵਿੱਚ ਬੜੀ ਆਈ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਮੇਰਾ ਪਾਰ ਜਾਤ ਵੀ ਤੂੰ ਹੀ ਹੈ ਸੱਚੇ ਪਾਤਸ਼ਾਹ ਪਰ ਤੇਰੀ ਪ੍ਰਾਪਤੀ ਜਿਹੜੀ ਹੈ ਨਾ ਉਹ ਗੁਰੂ ਦੁਆਰਾ ਹੁੰਦੀ ਹੈ ਗੁਰੂ ਨੂੰ ਮਿਲ ਕੇ ਤੂੰ ਮਿਲਦਾ ਹੈ ਤੇਰਾ ਤੇ ਗੁਰੂ ਦਾ ਘਰ ਇਕੱਠਾ ਹੈ ਤੇਰਾ ਤੇ ਗੁਰੂ ਦਾ ਟਿਕਾਣਾ ਇਕੱਠਾ ਹੈ ਪਰ ਤੂੰ ਆਪਣੇ ਘਰ ਦੀ ਖਬਰ ਆਪਣੇ ਟਿਕਾਣੇ ਦੀ ਖਬਰ ਗੁਰੂ ਦੇ ਰਾਹੀਂ ਹੀ ਕਿਸੇ ਨੂੰ ਦੱਸਦਾ ਹੈ ਤੇ ਜਿਹਨੂੰ ਤੇਰੀ ਖਬਰ ਮਿਲ ਜਾਏ ਜਿਹਨੂੰ ਤੇਰਾ ਟਿਕਾਣਾ ਲੱਭ ਜਾਏ ਜਿਹਨੂੰ ਤੇਰੇ ਦੀਦਾਰ ਦੀ ਘੜੀ ਨਸੀਬ ਹੋ ਜਾਏ ਜਿਹਦੇ ਉੱਤੇ ਤੇਰੀ ਮਿਹਰ ਭਰੀ ਨਿਗਾਹ ਪੈ ਜਾਏ ਉਹਦੇ ਜੀਵਨ ਵਿੱਚ ਬਰਕਤ ਇਹ ਆ ਜਾਂਦੀ ਹੈ ਤਾਂ ਉਹ ਨਾਨਕ ਭਏ ਨਿਹਾਲਾ ਦਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਸਰਬੱਤ ਸੰਗਤ ਨੇ ਖਿਮਾ ਕਰਨੀਆਂ
ਦੋ ਦੀਵਾਨ ਹੋਰ ਹਨ। ਆਪ ਸਾਰੀਆਂ ਸੰਗਤਾਂ ਨੇ ਇਸੇ ਪ੍ਰਕਾਰ ਪਿਆਰ ਭਾਵਨਾ ਸ਼ਰਧਾ ਲੈ ਕੇ ਆਉਣਾ ਹੈ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਗੁਰਬਾਣੀ ਦੇ ਕੀਰਤਨ ਦੁਆਰਾ ਗੁਰੂ ਬਚਨਾਂ ਦੇ ਹੀਰੇ ਅਤੇ ਮੋਤੀਆਂ ਨੂੰ ਚੁੱਗ ਕੇ ਆਪਣੇ ਅੰਦਰ ਸਾਂਭ ਕੇ ਰੱਖਦਿਆਂ ਹੋਇਆ ਆਪਣੇ ਘਰਾਂ ਨੂੰ ਜਾਣਾ ਹੈ। ਫਿਰ ਬੇਨਤੀ ਹੈ ਸਾਰੀ ਸੰਗਤ ਦੇ ਚਰਨਾਂ ਵਿੱਚ ਕਿ ਜਿਨ੍ਹਾਂ ਦੇ ਮਨ ਤਿਆਰ ਹਨ ਗੁਰੂ ਦੀ ਬਖਸ਼ਿਸ਼ ਗੁਰੂ ਦੀ ਅਸੀਸ ਲੈਂਦਿਆਂ ਹੋਇਆ ਸਾਰੀਆਂ ਸੰਗਤਾਂ ਆਪਣੇ ਨਾਮ ਨੋਟ ਕਰਵਾਓ ਪ੍ਰਬੰਧਕ ਵੀਰਾਂ ਦੇ ਪਾਸ, ਤਾਂ ਜੋ ਆਪਾਂ ਅੰਮ੍ਰਿਤ ਛੱਕ ਕੇ ਗੁਰੂ ਕੇ ਜਹਾਜ਼ੇ ਚੜ੍ਹ ਸਕੀਏ। ਜੇ ਘੱਟ ਨਾਮ ਹੋਏ ਤਾਂ ਵੀ ਕੋਈ ਗੱਲ ਨਹੀਂ, ਅੱਗੇ ਹੋਰ ਕਿਤੇ ਸਮਾਗਮ ਆਉਣਗੇ ਜਾਂ ਸਥਾਨ 'ਤੇ ਆਪਾਂ ਅੰਮ੍ਰਿਤ ਸੰਚਾਰ ਰੱਖ ਸਕਦੇ ਹਾਂ। ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ, ਇਹ ਜੋ ਸਾਲ ਹੈ 2019 ਬਹੁਤ ਹੀ ਵਡਮੁੱਲਾ ਸਮਾਂ ਲੈ ਕੇ ਆ ਰਿਹਾ ਸਾਡੇ ਸਾਰਿਆਂ ਵਾਸਤੇ। ਖੰਡਾਂ ਬ੍ਰਹਿਮੰਡਾਂ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ 550 ਸਾਲਾ ਪ੍ਰਕਾਸ਼ ਦਿਵਸ, ਸਮੁੱਚੀ ਦੁਨੀਆਂ ਵਿੱਚ ਵੱਸਦੀ ਹੋਈ ਲੁਕਾਈ ਧਰਮ ਨੂੰ ਸੱਚ ਨੂੰ ਪਿਆਰ ਕਰਨ ਵਾਲੇ ਲੋਕ ਬੱਬਾਂ ਪਾਰ ਹੋ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਣ ਦੇ ਸਿਰ ਤੋੜ ਯਤਨ ਕਰ ਰਹੇ ਹਨ। ਸੋ ਆਪਾਂ ਵੀ ਯਤਨ ਕਰਨਾ ਹੈ ਆਪਣੇ ਨਗਰਾਂ ਵਿੱਚ ਆਪਣੇ ਇਲਾਕੇ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦਾ ਸੰਦੇਸ਼ ਪਹੁੰਚਾਉਣ ਦੀ ਜਿਹੜੀ ਸੇਵਾ ਹੈ ਉਹ ਆਪਾਂ ਸਾਰਿਆਂ ਨੇ ਮਿਲ ਕੇ ਕਰਨ ਦਾ ਯਤਨ ਕਰਨਾ ਹੈ। ਇਸ ਕਰਕੇ ਬੇਨਤੀ ਹੈ ਕਿ ਦੋ ਦਿਨ ਹੋਰ ਆਪਾਂ ਸਾਰੇ ਮਹਾਰਾਜ ਦੇ ਚਰਨਾਂ ਨਾਲ ਜੁੜੀਏ, ਨਾਮ ਲਿਖਾਈਏ, ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਗੁਰੂ ਕੇ ਜਹਾਜ਼ੇ ਚੜ੍ਹੀਏ। ਅਸਥਾਨ ਵੱਲੋਂ ਜੋ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹੜੀਆਂ ਸੰਗਤਾਂ ਬਾਣੀ ਪੜ੍ਹ ਸਕਦੀਆਂ ਹਨ ਉਹਨਾਂ ਵਾਸਤੇ ਸਹਿਜ ਪਾਠ ਆਰੰਭ ਕਰਾਏ ਜਾ ਰਹੇ ਹਨ। ਕੱਲ੍ਹ ਵੀ 20-25 ਪ੍ਰਾਣੀਆਂ ਨੇ ਸਹਿਜ ਪਾਠ ਆਰੰਭ ਕੀਤੇ ਹਨ। ਜਿਹੜੀਆਂ ਸੰਗਤਾਂ ਹੋਰ ਪਾਠ ਕਰ ਸਕਦੀਆਂ ਨੇ, ਗੁਰੂ ਦੇ ਬਚਨਾਂ ਨਾਲ ਸਾਂਝ ਪਾ ਕੇ ਗੁਰੂ ਦੇ ਦਰਸ਼ਨ ਕਰ ਸਕਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਉਣ ਵਾਲੇ ਨਾਮ ਸਿਮਰਨ ਅਭਿਆਸ ਸਮਾਗਮਾਂ ਦੇ ਵਿੱਚ ਆਪ ਜੀ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਇਹਨਾਂ ਬਖਸ਼ਿਸ਼ਾਂ ਦੇ ਪਾਤਰ ਬਣ ਸਕਦੇ ਹੋ। ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਬੜੇ ਪਿਆਰ ਦੇ ਨਾਲ ਬੈਠ ਕੇ ਆਪ ਜੀ ਨੇ ਗੁਰੂ ਕਾ ਜਸ ਸੁਣਿਆ ਹੈ। ਆਓ ਹੁਣ ਸਮਾਪਤੀ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਜਪੋ ਜੀ। ਧੰਨ ਹੈ ਧੰਨ ਹੈ ਗੁਰੂ ਨਾਨਕ ਦੇਵ ਜੀ, ਧੰਨ ਹੈ ਧੰਨ ਹੈ ਗੁਰੂ ਨਾਨਕ ਦੇਵ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਦੇਵ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਦੇਵ ਜੀ, ਧੰਨ ਹੈ ਦੇਵ ਜੀ, ਧੰਨ ਹੈ ਗੁਰੂ ਅਮਰਦਾਸ ਜੀ, ਧੰਨ ਹੈ ਗੁਰੂ ਰਾਮਦਾਸ ਜੀ, ਧੰਨ ਹੈ ਧੰਨ ਹੈ ਗੁਰੂ ਰਾਮਦਾਸ ਜੀ, ਧੰਨ ਹੈ ਰਾਮਦਾਸ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਜੀ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ, ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ, ਧੰਨ ਹੈ ਗੁਰੂ ਸ੍ਰੀ ਹਰਿ ਰਾਇ ਜੀ, ਧੰਨ ਹੈ ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ, ਧੰਨ ਹੈ ਹਰ ਰਾਏ ਜੀ, ਧੰਨ ਹੈ ਸ੍ਰੀ ਹਰਿ ਕ੍ਰਿਸ਼ਨ ਜੀ, ਧੰਨ ਹੈ
धन है धन है गुरु तेग बहादुर साहब धन है धन है गुरु तेग बहादुर साहब धन धन है धन है धन है गुरु गोबिंद सिंह जी धन है धन है धन है धन है गुरु गोबिंद सिंह जी धन है धन है धन है धन है गुरु ग्रंथ साहिब जी धन है धन है धन है गुरु ग्रंथ साहिब जी धन है धन है धन है धन है तेरा पंथ खालसा धन है धन है धन है तेरा पंथ खालसा धन है सतनाम श्री वाहिगुरु बोल सतनाम श्री वाहिगुरु बोल सतनाम श्री वाहिगुरु बोल सतनाम श्री वाहिगुरु बोल वाहिगुरु बोल कदे ना डोल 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 वाहिगुरु वाहिगुरु बोल प्यारिया तेरा किस ना लगेगा मोल प्यारिया वाहिगुरु वाहिगुरु बोल प्यारिया तेरा मिटना लगेगा मोल प्यारिया वाहिगुरु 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 बोल वाहिगुरु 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 बोल वाहिगुरु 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 बोल वाहिगुरु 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 बोल वाहिगुरु बोल कदे ना डोल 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 सतनाम श्री वाहिगुरु बोल सतनाम सतनाम श्री वाहिगुरु बोल सतनाम श्री वाहिगुरु बोल श्री वाहिगुरु बोल सतनाम श्री वाहिगुरु बोल वाहिगुरु जी का खालसा वाहिगुरु जी की फतेह।